Ada arah situ. Mari. अच्छा ये शांति नगर के रोड है ना, ये शांति नगर अड्डा ही फिर किशोर नगर क्रिश्चियन नगर है, पत्थर टैन नगर अपन जाना है 70 में। चल सर ये जी आर्या नगर के बाहर की वीडियो आई है, मुख्तलिफ किस्म के है ना ये ला रखे हैं, बाग हैं ये बाग, नहीं तो क्यों कटवा दिए, लेकिन बूटे में मुख्तलिफ आम बाग हैं और नींबू के, माल्टा के, अनार के, इस तरह है क्योंकि पहले बाघ है, बाघ बहुत बड़े थे सारे दोस्त, लेकिन ये भी है हवा था कहीं बहुत काफी सारे, लेकिन कट के पहले तो इस टाइम पार्टीशन का पहले रहा करते तो बहुत ज्यादा थे बाघ आती लगे, तो इन त्रिपुरा और जिसको मतलब नहीं ला सकते खाद वगैरह की रखी है। आर्या नगर लिख रखा जी रहा था, लेकिन आर्या नगर लाभ हाउस आर्या नगर है जी लाभ हाउस। हेलो जी, ये है जी दोस्त जस ले भाई तेरे ना ये काम आर्या नगर ये इसके हैं जी वीडियोस। ये जी स्कूल है, स्कूल है आर्या नगर का, ये स्कूल ये जी क्लस्टर केड़ी कैथर वाले गांव से है, दोस्त है मेरा जस और उसके फादर उनका गांव है, उनकी मैं स्पेशल उस पर आया हूँ आज, तो ये भाई मिल गए बड़े मेहरबान है, ये हमारे गल रहे हैं मेहरबानी इनके अल्लाह कुछ रखा है, तो ये गांव की थोड़ी सी स्टार्ट चलाऊंगा मैं, इंटरव्यू करूंगा सर काम गांव में कंस्ट्रक्शन वर्क हो रहा है, पार्टी है सर वगैरह ये छोटे नाले बना लग रहे हैं मेरे ख्याल, तो यूनियन कौंसिल का दफ्तर गल है और बाकी ये देखो जी मैं सामने दफ्तर ये जी ये देखो ये बन रही है अपना ये कंस्ट्रक्शन वर्क हो रहा है, ये बना लग रहे नाले बना है, स्कूल हो गया ये चौक काफी सारा खुला और ये है और ये पहले था। ये जी आज मैं हूँ एक गांव है आर्या नगर खानेवाल आर्या नगर 70 10 R गांव का नाम 70 10 R और इस गांव के जो थे हिंदू बिरादरी के वो 47 में गए, वो चले गए थे जी इस वक्त कैथल डिस्ट्रिक्ट कैथल हरियाणा क्लस्टर खेड़ी, तो इसमें एक बुजुर्ग हैं, मैं अभी उनसे बात करते हैं अहवाल वगैरह पूछते हैं किस तरह हैं क्या है पैसा उसका। अस्सलाम वालेकुम बुजुर्गो, क्या हाल है, ठीक ठाक हो, सेहत तबीयत ठीक है, चलो जी अल्लाह तला ठीक है। अच्छा जी असी कुछ ना मालूम पूछना चाहते थोड़े को, अच्छा जी बिल्कुल जिस टाइम आए हिंदुस्तान चो उत्ते याद है तुम कुछ, अच्छा अपना जिस जगह रहते उस चकदम पिंड का नाम की थी फरुआला, अच्छा ए, अपना केड़े डिस्ट्रिक्ट के बंदर जिले से बंगले फाजल फाजल का बंगला जिला फिरोजपुर, अच्छा इसके कोल कोल और केड़े केड़े पिंड थी उठे लालोवाली, हाँ जी गांव मोहम्मद सदर बॉर्डर वाले का, अच्छा अच्छा वो जगह ही देखी, अच्छा अच्छा तो पिंड से मुसलमान कितने सी, सारे मुसलमान है दो चार पार है, अच्छा अच्छा ते थोड़े इलाके के नजदीक नजदीक रहते होने कोई अपना हिंदू वगैरह भी कोई सिख ही हिंदू सिख भी है सी, ते पाकिस्तान बनने तो पहले उन्होंने रहन सहन के रहता सी ठीक सी, अच्छा किसी के लिए नहीं सी भी मुसलमान ने ते असी कोई नहीं सी बिल्कुल आन जान बड़ा ही आते मैं आम इतो आम समान है, अच्छा रोटी खा जाते हैं, अच्छा फिर तो ग्रह शादी भी आते जाते होने, हाँ सारे जानते हैं, अच्छा ते तो पिंड का नंबरदार कौन सी, नंबरदार साडा मेरा दादा, अच्छा
ਤੇ ਨਾਮ ਕੀ ਸੀ ਤੁਹਾਡਾ ਦਾਦਾ ਦਾ? ਰੰਗੇ ਖਾਨ। ਰੰਗੇ ਖਾਨ। ਅੱਛਾ ਇੱਕ ਚੀਜ਼ ਬੋਲੇ ਆਪਣਾ ਨਾ, ਫਿਰ ਅੱਬਾ ਜੀ ਦਾ ਨਾਮ? ਦੋਸਤ ਮੁਹੰਮਦ। ਦੋਸਤ ਮੁਹੰਮਦ, ਠੀਕ ਸੀ। ਤੁਹਾਡਾ ਨਾਮ? ਮੇਰਾ ਨਾਮ ਖਾਨ ਮੁਹੰਮਦ। ਖਾਨ ਮੁਹੰਮਦ, ਫਿਰ ਅੱਬਾ ਦਾ ਨਾਮ ਦੋਸਤ ਮੁਹੰਮਦ, ਤੁਹਾਡਾ ਦਾਦਾ ਜਿਹੜਾ ਰੰਗੇ ਖਾਨ ਉੱਥੇ ਦਾ ਨੰਬਰਦਾਰ ਸੀ? ਹਾਂਜੀ ਨੰਬਰਦਾਰ। ਅੱਛਾ, ਅਸਲ ਜਿਹੜੇ ਤੁਹਾਡੇ ਕੋਲ ਸਿੱਖ ਜਾਂ ਹਿੰਦੂ ਸੀ ਤੁਹਾਡੇ ਚੱਕ ਦੇ ਵਿੱਚ ਪਿੰਡ ਦੇ ਵਿੱਚ, ਉਹਨਾਂ ਦਾ ਵੀ ਨੰਬਰਦਾਰ ਹੋਈ ਸੀ? ਸਾਰਾ ਹੀ ਇੱਕੋ ਹੀ। ਅੱਛਾ ਅੱਛਾ। ਤੇ ਉਹ ਕਹਿੰਦੇ ਮੁਸਲਮਾਨਾਂ ਦਾ ਉੱਥੇ ਰਹਿਣਾ ਸਹਿਣਾ ਕਹਿੰਦੇ ਤਾਂ ਸੀ ਆਪਣਾ ਆਪਣਾ ਕਾਰੋਬਾਰ ਵਗੈਰਾ ਦੇ ਲਿਆਜ ਨਾਲ ਠੀਕ ਸੀ ਜਾਂ ਗਰੀਬ ਸੀ? ਨਾ ਨਾ, ਮੁਸਲਮਾਨ ਮੁਸਲਮਾਨ ਠੀਕ ਸੀ, ਠੀਕ ਸਨ। ਤੇ ਜਿਹੜੇ ਦੂਸਰੇ ਹਿੰਦੂ ਸਿੱਖ ਸੀ ਉਹ ਦੁਕਾਨ ਪਾਈ? ਅੱਛਾ, ਨਾਮ ਕੀ ਕੀ ਸੀ? ਦੱਸ। ਚਲੋ ਫਿਰ ਸਲਾਹ ਤੋਂ ਸਲਾਮ ਪੜ੍ਹ ਲਏ ਫਿਰ ਜੀ। ਕਾਫੀ ਸਾਰੇ ਲੋਕ ਇਕੱਠੇ ਹੋ ਗਏ ਇੱਧਰ, ਦੋਸਤ ਸਾਰੇ, ਕਾਫੀ ਸਾਰੇ ਲੋਕ ਇੰਟਰਸਟ ਕੇ ਲਈ ਆਏ ਉਹਨਾਂ ਗਾਉਂ ਮੈਂ ਕਾਫੀ ਸਾਰੇ ਆਪਣਾ ਰਾਸ਼ਨ ਸਾਹਿਬ ਜਿਹੜੀ ਸਪੈਸ਼ਲ ਮਿਹਰਬਾਨੀ ਮੇਰੇ ਸਾਹਿਬ ਆਏ ਹੈ, ਰਿਕੁਐਸਟ ਕਰਕੇ ਸਪੈਸ਼ਲ ਲੈ ਕੇ ਆਏ ਉਹ ਸਾਹਿਬ ਅਤੇ ਬਾਕੀ ਦੋਸਤ ਵੀ ਹੈ ਇਹ ਸਾਰੇ ਸਾਰੇ ਆ ਗਏ। ਜੁਮਾ ਕੇ ਦਿਨ ਥਾ ਅੱਜ, ਫਰਾਈਡੇ ਜੁਮਾ, ਮੁਸਲਮਾਨੋ ਮੇਂ ਇਸਕੀ ਬੜੀ ਇੰਪੋਰਟੈਂਸ ਹੈ ਦਿਨ ਕੀ, ਤੋ ਆਜ ਜੁਮੇ ਕੀ ਨਮਾਜ਼ ਪੜ੍ਹੀ ਹੈ। ਜੁਮੇ ਵਾਲੇ ਦਿਨ, ਜੁਮਾ ਕਾ ਦਿਨ ਐਸਾ ਹੈ ਕਿ ਤਮਾਮ ਮੁਸਲਮਾਨ ਕਮਿਊਨਿਟੀ ਯਾਨੀ ਗਾਉਂ ਕੇ ਲੋਕ ਇੱਕ ਜਗ੍ਹਾ ਇਕੱਠੇ ਹੋਤੇ ਹੈ ਵੀਕਲੀ, ਹਫ਼ਤੇ ਮੇਂ ਇੱਕ ਦਿਨ, ਤੋ ਉਸਕੇ ਬਾਅਦ ਯੇ ਹੈ ਨਾ ਸਲਾਤ ਓ ਸਲਾਮ ਪੜ੍ਹ ਰਹੇ ਹੈ। ਸਲਾਤ ਓ ਸਲਾਮ ਹੈ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਕੀ ਇਸ਼ਾਨ ਮੇਂ ਇਹ ਕਲਮਾ ਪੜ੍ਹ ਰਹੇ ਹੈ। ਮੁਸਤਫਾ ਜਾਨ ਰਹਿਮਤ ਪੇ ਲੱਖੋਂ ਸਲਾਮ। ਜਿਨਕੇ ਆਨੇ ਕੇ ਦੋਨੋਂ ਜਹਾਂ ਸਜ ਗਏ, ਉਸ ਨਬੀ ਕੀ ਵਿਲਾਦਤ ਪੇ ਲੱਖੋਂ ਸਲਾਮ। ਸ਼ਮਾ ਬਜ਼ਮੇ ਹਿਦਾਇਤ ਪੇ ਲੱਖੋਂ ਸਲਾਮ। ਅੱਛਾ ਜੀ, ਗੁਰੂ ਨਾਮ ਦੱਸ ਰਹੇ ਸੀ ਤੁਸੀਂ, ਕਿਹੜਾ ਤੇ ਨਾਮ ਲਿਆ ਤੁਹਾਡੇ ਅਨੁਸਾਰ ਸੀ ਜਿਹੜੇ ਹਿੰਦੂ ਸੀ? ਹਾਂਜੀ, ਹਾਂਜੀ, ਮੁਨਸ਼ੀ ਸੀ। ਅੱਛਾ, ਉਹ ਕੀ ਕੰਮ ਕਰਦਾ ਸੀ? ਦੁਕਾਨ ਹੀ ਕਰਦਾ। ਅੱਛਾ, ਬਿਲਕੁਲ ਸਾਡੇ ਨਾਂ ਘਰ। ਅੱਛਾ ਅੱਛਾ, ਉਹਦੇ ਪੁੱਤਰ ਦਾ ਨਾਮ ਨਿਆਮਤੀ ਸੀ। ਅੱਛਾ, ਉਹਦੀ ਧੀ ਦੇ ਨਾਮ ਨਾਮ ਪਿਆਰੀ ਸੀ। ਅੱਛਾ, ਰਾਮ ਪਿਆਰੀ ਨਾਮ ਪਿਆਰੀ। ਅੱਛਾ, ਅਸਲ ਤੇ ਮੈਂ ਬਹੁਤ ਹੁੰਦਾ ਸਕਦਾ ਸੀ ਖੇਡਣਾ ਉਹਨਾਂ ਦੇ ਨਾਲ। ਅੱਛਾ ਅੱਛਾ, ਪੱਤਰ ਪੁੱਤਰ ਇੱਕ ਥਾਉ ਪੁਰਾਣ ਸੀ। ਥਾਉ? ਹਾਂ, ਉਹ ਵੀ ਦੁਕਾਨਦਾਰ ਸੀ। ਹਾਂ, ਉਹ ਵੀ ਦੁਕਾਨਦਾਰ। ਅੱਛਾ, ਹੋਰ ਬਸ ਇਹ ਦੋ ਤਿੰਨ ਹੀ ਗਾਣਾ ਆਏ। ਅੱਛਾ, ਸਾਰੇ ਮੁਸਲਮਾਨ ਸੀ? ਸਾਰੇ ਇੱਕ ਖਾਨਦਾਨ ਦੇ। ਅੱਛਾ, ਇੱਕ ਖਾਨਦਾਨ ਦੇ। ਰਜਮੰਡ ਕਮੀ ਕੁਮਾਰੇ ਹੁੰਦੇ। ਅੱਛਾ ਅੱਛਾ, ਤੇ ਬਰਾਦਰੀ ਕਿਹੜੀ ਤੁਹਾਡੀ? ਅੱਛਾ, ਖਰਲ। ਖਰਲ ਰਾਮਪੁਰ। ਅੱਛਾ ਅੱਛਾ, ਜੜ ਦੇ ਪਾਸੇ ਆਵਾਸ ਸੀ। ਬਣਿਆ। ਅੱਛਾ ਅੱਛਾ, ਛੱਪੜ ਨਾਲ। ਤੇ ਖਾਨਕਾ ਲਿਖਿਆ ਹੈ ਕਿ ਉਹ ਤੇ ਕੀ ਹੈ ਖਾਨਕਾ? ਹਾਂ, ਸਾਡੇ ਦਾਦੇ ਪੜਾਦੇ ਦਾ ਖਾਨ ਸੀ ਨਾ। ਅੱਛਾ ਅੱਛਾ, ਚਾਹੀ ਸੀ ਤਾਂ ਖਾਨਕਾ ਕਰ ਲਾ। ਅੱਛਾ, ਤੇ ਜਦੋਂ ਫਿਰ ਠੀਕ ਠਾਕ ਰਹਿੰਦੇ ਸੀ? ਠੀਕ ਸੀ। ਪਿੰਡ ਤੋਂ ਖੇਤੀਬਾੜੀ ਦੇ ਇਲਾਵਾ ਹੋਰ ਵੀ ਕੰਮ ਸੀ ਕੋਈ? ਫੌਜੀ ਫੁਜੀ ਕੋ ਪੁਲਿਸ ਕੇ ਬੰਦੇ ਕੰਮ ਕਰਦੇ? ਨਹੀਂ, ਕੋਈ ਨਹੀਂ। ਅੱਛਾ ਅੱਛਾ, ਤੇ ਸਾਰਾ ਕੁਝ ਠੀਕ ਸੀ, ਰਹਿੰਦੇ ਵੀ ਠੀਕ ਸੀ? ਬਿਲਕੁਲ। ਫਿਰ ਕਦੋਂ ਪਤਾ ਲੱਗਿਆ ਤੇ ਕਿਹਨੇ ਕਿਹਾ ਵੀ ਤੂੰ ਜਾਣਾ ਪੈਣਾ ਹੈ? ਉਹ ਜਿਹੜੇ ਯਾਰ ਮਿਲੀ ਆ ਨਾ ਸਿੱਖ। ਅੱਛਾ, ਉਹ ਆਉਣ ਲੱਗ ਗਏ ਵੀ ਇੱਥੋਂ ਆਪਾਂ ਕਿਹਨੇ ਪਤਾ ਚਲੇ ਜਾਣਾ। ਅੱਛਾ, ਇਹ ਬੈਠੇ ਰਹੇ ਅਖੀਰੀ ਸਿੱਖ ਆਏ ਇਹਨਾਂ ਦੇ ਜਿਹੜੇ ਬੇਲੀ ਬਸਾ ਅਰਜਨ ਸਿੰਘ ਸੀ ਉਹਦੇ ਨਾਲ। ਉਹ ਕਿਹੜੇ ਪਿੰਡ ਦਾ ਸੀ? ਪਹਿਲਾਂ ਤਾਂ ਆਹ ਪੈ ਗਿਆ ਨਾ, ਆਪਣੀ ਮੰਡੀ ਦਾਣੇ ਛਾਣੇ ਛੋਲਿਆਂ ਦੇ ਬੁਨੇ ਬੰਨ ਕੇ ਉਹ ਰੱਖੇ, ਗੰਨੇ ਪਾ ਲੈ,
ਅੱਛਾ ਗੱਡੇ ਜੋੜ ਲੈ ਤੂੰ 4 ਵਜੇ ਨਿਕਲੇ ਉਸ ਪਿੰਡ ਚ ਅੱਛਾ ਸਾਰਾ ਗੱਡੇ ਜੋੜ ਕੇ ਅੱਛਾ ਹੈ ਸਲੇਮਾਨ ਤੋਂ ਪਰਾਂ ਤੇ ਚੋਂ 5 ਮੀਲਾਂ ਤੇ ਰਾਤ ਪੈ ਗਈ ਅੱਛਾ ਇਹ ਰਾਤ ਪੈ ਗਈ ਤੇ ਉਹ ਪੱਕੀ ਸੜਕ ਛੱਡ ਕੇ ਤੇ 4-5 ਕਿੱਲੇ ਪਛਾਣ ਨਹੀਂ ਗੰਡੇ ਚ ਅੱਛਾ ਉੱਥੇ ਰਾਤ ਕੱਟੀ ਅਬ ਉਹ ਸਵੇਰ ਹੈਡ ਸੁਲੇਮਾਨ ਦੀ ਲੱਗ ਤੇ ਅੱਛਾ ਯਾਰ ਨਿਕੋਲੇ ਸੀ 11 ਦੂਰ ਨਹੀਂ ਸੀ ਤੁਹਾਡਾ ਪਿੰਡ ਨਹੀਂ ਬਿਲਕੁਲ ਅੱਛਾ ਅੱਛਾ ਤੁਹਾਡੇ ਪਿੰਡ ਚ ਤੁਹਾਡਾ ਤਾਂ ਕੁਛ ਨਹੀਂ ਕੋਈ ਹੋਰ ਜਿਹਾ ਸੁਣਿਆ ਕਿ ਲੜਾਈ ਝਗੜਾ ਹੋਇਆ ਹੋਵੇ ਕੋਈ ਮੁਸਲਮਾਨ ਮਰੇ ਹੋਣ ਕੋਈ ਹਿੰਦੂ ਮਰੇ ਹੋਣ ਸਿੱਖ ਐਵੇਂ ਕੋਈ ਨਿਸ਼ਾਨ ਆਏ ਤਾਂ ਨਹੀਂ ਹੋਰ ਕਿਸੇ ਹੋਰ ਤੁਹਾਡੇ ਕੋਲ ਕੋਲ ਕਿਸੇ ਪਿੰਡ ਚ ਨਹੀਂ ਨਹੀਂ ਸਾਡੇ ਅੱਛਾ ਫਿਰ ਤੁਸੀਂ ਉੱਥੋਂ ਇੱਥੇ ਤੱਕ ਕਿਵੇਂ ਉੱਥੇ ਕਿਉਂ ਨੀ ਬੈਠੇ ਰਹਿ ਗਏ ਤੁਹਾਡੇ ਥੋੜੇ ਮੰਤਰੀ ਸਿਰ ਭੇਜਿਆ ਸੀ ਇੱਥੇ ਵੀ ਜਾਓ ਉਹ ਅਸੀਂ ਬਹਿ ਗਏ ਰਸਤੇ ਚ ਪਾਕਿਸਤਾਨੀ ਟੱਪ ਹੈ ਨਾ ਸੁਲੇਮਾਨ ਕੀ ਤੇ ਫਿਰ ਉਹ ਵੀ ਇੱਥੇ ਰਹਿ ਜਾਈਏ ਉੱਥੇ ਬਹਿ ਗਏ ਸਮੁੰਦਰੀ ਹਵੇਲੀ ਰੱਖਾ ਉੱਥੇ ਬੈਠੇ ਅੱਛਾ ਉੱਥੋਂ ਫਿਰ ਇਹ ਜਿਹੜੇ ਲਹਿ ਮਾਰ ਕਰਨ ਇਹ ਅਸੀਂ ਸਮਝ ਇੱਕ ਹੀ ਜਗ੍ਹਾ ਇਹ ਲਾਲੂ ਵਾਲੇ ਰਹਿੰਦੇ ਆ ਅਸੀਂ ਖਾਂ ਵਾਲੇ ਰਹਿੰਦੇ ਆ ਇਹ ਫਿਰ ਆਇਆ ਵੀ ਤੁਸੀਂ ਯਾਰ ਇਹ ਪਹਿਲਾਂ ਸਾਥੋਂ ਇੱਥੇ ਆ ਅੱਛਾ ਸਿੱਧੇ ਡਰਕ ਕੇ ਇੱਥੇ ਆਏ ਅੱਛਾ ਇਹਨਾਂ ਨਾਲ ਰਾਬਤਾ ਹੋ ਗਿਆ ਹਾਂ ਇਹ ਫਿਰ ਗਏ 4-5 ਬੰਦੇ ਵੀ ਤੁਸੀਂ ਚੱਲੋ ਹਿੰਦੂ ਸਿੱਖ ਇਸ ਇਲਾਕੇ ਚ ਬੈਠੇ ਹੋਣ ਪਾਕਿਸਤਾਨ ਤੁਹਾਡੇ ਤੋਂ ਪਹਿਲੇ ਚਲੇ ਗਏ ਤੁਸੀਂ ਆਪ ਲੇਟ ਆਏ ਮਤਲਬ ਪਸ਼ੂ ਪਸ਼ੂ ਫਿਰਦੇ ਆਵਾਰਾ ਦੁਬਾਰਾ ਕਦੀ ਤੁਹਾਡੇ ਚੋ ਗਿਆ ਕੋਈ ਇੱਧਰ ਕੋਈ ਨੀ ਇੱਕ ਵਾਰੀ ਸਿੱਖ ਆਏ ਅੱਛਾ ਉਹ ਮਸਾਰੀ ਚੱਕ ਨੇ ਇੱਥੇ ਉਹਨਾਂ ਨੇ ਪੜ੍ਹਨਾ ਸੀ ਅੱਛਾ ਉਹ ਪਹਿਲਾਂ ਆਏ ਇੱਥੇ ਅੱਛਾ ਉਹਨਾਂ ਨੇ ਰੋਟੀਆਂ ਰਾਟੀਆਂ ਖਵਾਈਆਂ ਅੱਛਾ ਲੋਕਾਂ ਨੇ ਲੰਗੇ ਦੇ ਅੱਛਾ ਅਸੀਂ ਵੀ ਇੱਥੋਂ ਕਾਫੀ ਬੰਦੇ ਇੱਥੇ ਚਲੇ ਗਏ ਅੱਛਾ ਅੱਛਾ ਉਹਨੇ ਨਾ ਉਹ ਬੱਖੂ ਬੱਖੂ ਸੀ ਇੱਥੇ ਅੱਛਾ ਉਹਨੇ ਉਹਨੂੰ ਸ਼ਰਾਬ ਪਵਾ ਦਿੱਤੀ ਸਿੱਖ ਨੂੰ ਅੱਛਾ ਸ਼ਰਾਬ ਪਵਾਏ ਜੋ ਬੁਲਾ ਦਿੱਤਾ ਉਹ ਸਿੱਖ ਟਹਿ ਅੱਛਾ ਜਿਸੇ ਟਹਿ ਗਿਆ ਤੇ ਹੁਣ ਅਸੀਂ ਮੇਰੇ ਨਾਂ ਸੀ ਸਾਧਕ ਅੱਛਾ ਅਸੀਂ ਮੋਟਰਸਾਈਕਲ ਦੇਖਦੇ ਹਾਂ ਅੱਛਾ ਇਹ ਜਾ ਕੇ ਅਸੀਂ ਚੌਂਕੜੀ ਮਾਰਦੇ ਨਾ ਖਾਏ ਦੇ ਵਿੱਚ ਬਹਿ ਗਏ ਤਾਂ ਉਹ ਜਿਹੜਾ ਪਹਿਲਵਾਨ ਆਇਆ ਸੀ ਪਹਿਲਵਾਨ ਦੀ ਸਲਾਮ ਮੈਂ ਕਿ ਹੁਣ ਪੜਕਦਾ ਨਾ ਪੜ ਕੇ ਬੈਠਾ ਰਹੇ ਗੁੱਟ ਮਾਰ ਤੇ ਬੈਠਾ ਰਿਹਾ ਤੇ ਮੈਂ ਕਿਹਾ ਗੱਲ ਦੇ ਚਲੋ ਆਏ ਨੂੰ ਸਿੱਖ ਆਪਾਂ ਵੀ ਭਾਵੇਂ ਹਰੇ ਇੱਥੇ ਹੀ ਗਿਆ ਮੁਸਲਮਾਨ ਨੂੰ ਤਾਂ ਜਿਹੜੇ ਮਤਲਬ ਆਪਣੇ ਆਪ ਦੇ ਨੂੰ ਇਹਨਾਂ ਤੋਂ ਦੇਣੇ ਹੀ ਦੇਣੇ ਨੂੰ ਤੇ ਆਪਾਂ ਇਹਨਾਂ ਨੂੰ ਉਹ ਦੌਰ ਮਤਲਬ ਉਹਨਾਂ ਨੂੰ 300-350 ਰੁਪਏ ਉਹਨਾਂ ਨੇ ਦੂਰ ਚੋਂ ਆਏ ਨੇ ਮਾਨਨੇ ਬੜੇ ਖੁਸ਼ ਹੋ ਗਏ ਹੁਣ ਉਹਨਾਂ ਨੇ ਪਤਾ ਵੀ ਆਪਦਾ ਲਿਖ ਕੇ ਦਿੱਤਾ ਵੀ ਤੁਸੀਂ ਇਸ ਪਤੇ ਤੇ ਖਤ ਲਿਖੇ ਨੇ ਉਹਨਾਂ ਦੱਸਿਆ ਵੀ ਹੈਡ ਤੋਂ ਨੇੜੇ ਹੀ ਸੀ ਪਰ ਉਹ ਪਤਾ ਪਤਾ ਖਰੀਦ ਅੱਛਾ ਕਦੇ ਆਪ ਤਾਂ ਯਾਦ ਵੀ ਲੈ ਤੁਹਾਨੂੰ ਘਰ ਖੇਤ ਸਾਰਾ ਯਾਦ ਆਉਂਦਾ ਕਦੋਂ ਬਹਿ ਰਹੀਏ ਅੱਛਾ ਮਰਬ ਗੰਜ ਜਾਈਏ ਤੇ ਆਖੇ ਨਾ ਵਿਆਹੀਏ ਸਾਡੇ ਰਕਬਿਆਂ ਦਾ ਮੈਨੂੰ ਪਤਾ ਕੁਛ ਹੈਗਾ ਸੀ ਬਰਾਮ ਸੀ ਤੇ ਬਣਾਵਾਂ ਚ ਬਹੁਤ ਰਕਬਾ ਬਹੁਤ ਜ਼ਿਆਦਾ ਸਾਰਾ ਚਾਹੀ ਉਹ ਸਾਡਾ ਸੀ ਅੱਛਾ ਅੱਛਾ ਕਿੱਥੇ ਆ ਗਈ ਫਿਰ ਰਕਬਾ ਘੱਟ ਮਿਲਿਆ ਤੁਹਾਨੂੰ ਇੱਥੇ ਗਾਟੇ ਜੀ ਮਿਲਿਆ ਤਾਂ ਜਿਹੜੇ ਵੇਲੇ ਲਿਆ ਨਾ ਸਾਡੇ ਉਹਨਾਂ ਨੇ ਉਹ ਜਿਹੜੀ ਨੇਵੀ ਸੀ ਨਾ ਉਹ ਵੀ ਬਰਾਮ ਚ ਕਢਾਈ ਰਕਬਾ ਮਿਲਿਆ ਉਹ ਯੂਨਟਾਂ ਦੇ ਆਏ ਥੋੜੇ 8-8 ਕਿੱਲਿਆਂ ਦੀ ਅਲਾਟਮੈਂਟ ਇੱਥੇ ਹੋ ਗਈ ਅੱਛਾ
ਪਕਾਇਆ ਜੀ ਉਹਨੇ ਸਾਡੇ ਬੜੇ ਖਾਸੇ ਪੱਖਾ ਜੀ ਆਪ ਉੱਥੇ ਬ੍ਰਾਂਡ ਦੇ ਹਿਸਾਬ ਨਾਲ ਉੱਥੇ ਸਾਨੂੰ ਉਹ ਮਿਲਦੇ ਉਹ ਤਾਂ ਟਿੱਬੇ ਟਿੱਬੇ ਨੇ ਵੱਖਰ ਵਾਲੇ ਤਾਂ ਟਿੱਬੇ ਵੀ ਹਨ ਤੇ ਪਲਾਉਣੀਆਂ ਰੱਖਦੇ ਹੁਣ ਠੀਕ ਠਾਕ ਹੁਣ ਤਾਂ ਠੀਕ ਹੋ ਗਏ ਉਸ ਤਾਂ ਟਿੱਬੇ ਦੇ ਸਾਰੇ ਤੇ ਉਹ ਅਸੀਂ ਨਾ ਫਿਰ ਸ਼ੂਮਲ ਤੋਂ ਆ ਲਵਾਇਆ ਤੇ ਉੱਥੇ ਚਲੋ ਪੰਜਾਂ ਯੂਨਿਟਾਂ ਦੇ ਮੇਰੇ ਖਿਆਲ ਕੇ ਲਾਭ ਪਿਆ ਇੱਥੇ ਹੈਗਾ 80 ਤੇ 80 ਤੇ ਆ ਗਿਆ 80 ਯੂਨਿਟਾਂ ਦੇ ਆਇਆ ਤੇ ਉਸ ਕਿਹੜੀ ਯੂਨਿਟ ਦੇ ਕਿੰਨੇ ਯੂਨਿਟ ਲੱਗੇ ਬਜ਼ੁਰਗ ਇਸ ਇਲਾਕੇ ਚ ਜਲੰਧਰ ਜਲੰਧਰ ਚ ਲੜਾਈ ਝਗੜਾ ਖੂਬ ਹੋਇਆ ਹੁਣ ਇਸਲਾਮ ਵੜ ਗਿਆ ਆਜ਼ਾਦੀ ਦਾ ਇਸਲਾਮ ਫੈਲੇਗਾ ਇਸਲਾਮ ਦੀ ਖਾਤਰ ਉਹਨਾਂ ਲੋਕਾਂ ਨੇ ਹਿਜਰਤ ਕੀਤੀ ਲੇਕਿਨ ਉਹ ਮੱਧ ਬਖਤੀ ਆ ਅਨਫਾਰਚੂਨੇਟਲੀ ਕਹਿ ਸਕਦੇ ਹੋ ਵੀ ਉਹ ਮਾਹੌਲ ਸਾਨੂੰ 70 ਸਾਲ ਚ ਵੀ ਮੁਹੱਈਆ ਨਹੀਂ ਹੋਇਆ ਬਸ ਉਹ ਬਣ ਨਹੀਂ ਸਕੇ ਜੇ ਕੋਈ ਵੀ ਗੁੰਮ ਹੋਏ ਉੱਥੋਂ ਜਿੰਨੇ ਮੇਰਾ ਦੇ ਸੀ ਉਹ ਉਹਨੇ ਮੇਰੇ ਕਰ ਮਿਲੇ ਹਾਂ ਬਿਲਕੁਲ ਐਵੇਂ ਸਰ ਨੂੰ ਬੇਸ਼ੱਕ ਹੀ ਸਾਡਾ ਤੱਲਕ ਉੱਥੋਂ ਜਲੰਧਰ ਜ਼ਿਲ੍ਹੇ ਨਾਲ ਔਰ ਫਤਿਹ ਜਲਾਲ ਚੱਕ ਸੀ ਤੁਰ ਬੈਠੇ ਨੇ ਬਜ਼ੁਰਗ ਹੁਣ ਸਾਡੇ ਬਜ਼ੁਰਗ ਬਹੁਤ ਡੈਡ ਹੋ ਗਏ ਅੱਛਾ ਕੁਛ ਹੈਗੇ ਨੇ ਚਲੋ ਇਹ ਕਰਦੇ ਆ ਬਜ਼ੁਰਗਾਂ ਤੁਸੀਂ ਵੀ ਕੀ ਜਗ੍ਹਾ ਦੇ ਨੇ ਇਹ ਦੇ ਨੇ ਚਾਹਤੇ ਹਨ ਅੱਛਾ ਅੱਛਾ ਤੁਸੀਂ ਵੀ ਜਲੰਧਰ ਤੁਸੀਂ ਅੱਛਾ ਚਾਹਤੇ ਨਾਲ ਬਜ਼ੁਰਗ ਹਾਂ ਤੁਸੀਂ ਕਿੰਨੇ ਦਿਨਾਂ ਤੋਂ ਕਰ ਰਹੇ ਹੋ ਹੋਰ ਨਾਮ ਕਿਆ ਮੇਰਾ ਅਲੀ ਹਸਨ ਅਲੀ ਹਸਨ ਅਸਲਾਮ ਤੁਸੀਂ ਵੇਖੀ ਜਗ੍ਹਾ ਬਰਾਦਰੀ ਹੋ ਗਈ ਨਾ ਜਲੰਧਰ ਸੀ ਗੁਰਦਾਸਪੁਰ ਅੱਛਾ ਅੱਛਾ ਗੁਰਦਾਸਪੁਰ ਹੋ ਗਈ ਨਾ ਹਾਂ ਸ਼ਕਰਗੜ੍ਹ ਬੱਚੇ ਗੁਰਦਾਸਪੁਰ ਦੀ ਤਹਿਸੀਲ ਜੀ ਇਹ ਭਾਈ ਫਿਰੋਜ਼ਪੁਰ ਦੇ ਇਹ ਜੀ ਰਾਸ਼ਦ ਸਾਹਿਬ ਕੁਰਨਾਤ ਡਿਸਟ੍ਰਿਕਟ ਜੀਂਦ ਹਰਿਆਣਾ ਜੀ ਆਪਣਾ ਠੀਕ ਹੈ ਜੀ ਠੀਕ ਹੈ ਜੀ ਬਜ਼ੁਰਗੋ ਫਿਰ ਅਸਲਾਮ ਅਲੈਕਮ ਜਲੰਧਰ ਤਹਿਸੀਲ ਜ਼ਿਲ੍ਹਾ ਹੋ ਗਿਆ ਮੈਂ ਸਮਝ ਗਿਆ ਕਪੂਰਥਲਾ ਦੇ ਬਾਕੀ ਕਪੂਰਥਲਾ ਵੀ ਰਿਆਸਤ ਸੀ ਭਾਈ ਉਹ ਵੀ ਕਪੂਰਥਲਾ ਨਾਭਾ ਸੰਗਰੂਰ ਪਟਿਆਲਾ ਜੀ ਦੇ ਰਿਆਸਤ ਬਾਕੀ ਇਸਲਾਮੀ ਡਿਸਟ੍ਰਿਕਟ ਹੋ ਗਿਆ ਅਸਲਾਮ ਅਲੈਕਮ ਬਜ਼ੁਰਗੋ ਕੀ ਹਾਲ ਹੈ ਜੀ ਠੀਕ ਠਾਕ ਹੋ ਅੱਛਾ ਤੁਹਾਡਾ ਨਾਮ ਕੀ ਹੈ ਤੁਹਾਡਾ ਮੁਖਤਾਰ ਮੁਖਤਾਰ ਤੇ ਤੁਹਾਡੇ ਅੱਬਾ ਜੀ ਦਾ ਨਾਮ ਕੀ ਸੀ ਗੁਲਾਮ ਮੁਹੰਮਦ ਅੱਛਾ ਹਿੰਦੁਸਤਾਨ ਚ ਆਪਣਾ ਤੁਹਾਡਾ ਕਿਹੜਾ ਇਲਾਕਾ ਸੀ ਜ਼ਿਲ੍ਹਾ ਜਲੰਧਰ ਅੱਛਾ ਰਿਆਸਤ ਕਪੂਰਥਲਾ ਠੀਕ ਹੈ ਪਿੰਡ ਪੱਖੋਵਾਲ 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 ਭਲਾਣੇ ਦੇ ਲਾਗੇ ਪੱਖੋਵਾਲ ਅੱਛਾ ਕਿਹੜੇ ਕਿਹੜੇ ਪਿੰਡ ਸੀ ਕੋਲ ਉਹਦੇ ਪੱਖੋਵਾਲ ਦੇ ਹਾਂਜੀ ਤੁਹਾਡੇ ਪਿੰਡ ਤੁਹਾਡਾ ਪਿੰਡ ਪੱਖੋਵਾਲ ਸੀ ਨਾ ਪੱਖੋਵਾਲ ਉਹਦੇ ਕੋਲ ਕਿਹੜੇ ਕਿਹੜੇ ਪਿੰਡ ਸੀ ਹੋਰ ਪਿੰਡ ਜੀ ਸਾਡਾ ਜਿਹੜਾ ਭਲਾਣਾ ਸੀਗਾ ਨਾ ਹਾਂਜੀ ਉਹ ਸੀ ਸਾਡਾ ਦਾਦਾ ਪੜਦਾਦਾ ਜਿਹੜਾ ਉੱਥੇ ਮੁਸਲਮਾਨ ਹੋਇਆ ਅੱਛਾ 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 ਭਲਾਣੇ ਵਿੱਚ ਭਲਾਣੇ ਇੱਕ ਕਿੰਨੇ ਸਾਲਾਂ ਦੀ ਪਹਿਲੀ ਦੀ ਗੱਲ ਹੋਣੀ ਜਿਹੜੀ ਜੀ ਗੱਲ ਹੈ ਤੇ ਉਹਦੀ ਤੁਰਬਤ ਉੱਥੇ ਭਲਾਣੇ ਆ ਅੱਛਾ ਹੁਣ ਵੀ ਹੈ ਉੱਥੇ ਸੀ ਉਹਦਾ ਨਾਮ ਕੀ ਬਜ਼ੁਰਗ ਦਾ ਨਾਮ ਕੀ ਸੀ ਕੋਈ ਪਤਾ ਹੈ ਮਾਨਕ ਚੰਦ ਹਾਂਜੀ ਬਾਬਾ ਮਾਨਕ ਚੰਦ ਅੱਛਾ ਅੱਛਾ ਬਾਬਾ ਮਾਨਕ ਚੰਦ ਮਾਨਕ ਚੰਦ ਮਾਨਕ ਚੰਦ ਅੱਛਾ ਅੱਛਾ ਚਾਚਾ ਭਤੀਜਾ ਅੱਛਾ ਇੱਕ ਨੇ ਮਤਲਬ ਮੁਸਲਮਾਨ ਹੋਏ ਸੀ ਇੱਕ ਨੇ ਭਲਾਣਾ ਬੱਚਾ ਸੀਗਾ ਅੱਛਾ ਅੱਛਾ ਹਰਿਆਣਾ ਨਾਂ ਸੀ ਭਲਾਣਾ ਵਜਣਾ ਅੱਛਾ ਇੱਕ ਨੇ ਮੋਠਾ ਵਾਲਾ ਬੱਚਾ ਅੱਛਾ ਅੱਛਾ ਉਹ ਵੀ ਤੁਹਾਡੇ ਕੋਲ ਸੀ ਉਹ ਵੀ ਕੋਲ ਨਾਲ ਹੀ ਸਾਡੇ ਲਾਗੋ ਲਾ ਕੇ ਪਿੰਡ ਗਏ ਅੱਛਾ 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 ਭਲਾਣੇ ਵਿੱਚੋਂ ਉਹਦੀ ਰਾਜ ਅਸੀਂ ਦਸ ਬਾਰਾਂ ਪਿੰਡ ਜਿਹੜੇ ਨਾ ਇਹਨਾਂ ਕੋਲ ਰਕਬਾ ਸੀ ਆਪਣੇ ਰਕਬੇ ਜਿਵੇਂ ਆ ਭਰਾਵਾਂ ਨੇ ਮੰਨ ਲਈ ਜਿਵੇਂ ਚੌਥੇ ਚਲੇ ਗਿਆ ਮੈਂ ਉਧਰ ਚਲੇ ਗਿਆ ਉੱਥੋਂ ਤੇ ਯਾਰ ਨੇ ਆਪਣੇ ਅੱਛਾ ਅੱਛਾ ਤੁਹਾਡੇ ਪਿੰਡ ਚ ਕਿੰਨਾ ਤੁਹਾਡਾ ਪਿੰਡ ਸੀ ਪਿੰਡ
ਸਾਡੇ ਪਿੰਡ ਜਿਹੜੇ ਪਲਾਣੇ ਦੇ ਵਿੱਚੋਂ ਬਚੇ ਅੱਛਾ ਅੱਛਾ ਯਾਨੀ ਉਹ ਛੋਟੇ ਪਿੰਡ ਉਹ ਛੋਟੇ ਪਿੰਡ ਸੀ ਪਲਾਣਾ ਭਲਾਈ ਚੋਰ ਅੱਛਾ ਤੁਹਾਡੇ ਘਰ ਚ ਮੁਸਲਮਾਨ ਕਿਤਨੇ ਸੀ ਹੈ ਮੁਸਲਮਾਨ ਕਿਤਨੇ ਸੀ ਮੁਸਲਮਾਨ ਸਾਡੇ ਤਿੰਨ ਦੱਸਿਆ ਵੀ ਵਿੱਚ ਹਿੰਦੂਆਂ ਦੇ ਪਿੰਡ ਵੀ ਹੈਗੇ ਸੀ ਸਾਡੇ ਮਤਲਬ ਉਹ ਮਜਾਰੇ ਸੀਗੇ ਸਾਡੇ ਖੂਹਾਂ ਤੇ ਪੈਰੀਆਂ ਪੂੜੀਆਂ ਵਾਹੁੰਦੇ ਸੀ ਅੱਛਾ ਜ਼ਮੀਨ ਤੁਹਾਡੇ ਕੋਲ ਜ਼ਿਆਦਾ ਸੀ ਅੱਛਾ ਸਾਡੇ ਕੋਲ ਜਿਆਦਾ ਸੀ ਸਿੱਖਾਂ ਦਾ ਅੱਛਾ ਸਿੱਖ ਵੀ ਹੈਗੇ ਸੀ ਜਾਂ ਹਿੰਦੂ ਵੀ ਹੈਗੇ ਸੀ ਸਿੱਖ ਵੀ ਹਿੰਦੂ ਵੀ ਸਾਰੇ ਹੈਗੇ ਜਵਾਹਦੇ ਅੱਛਾ ਅੱਛਾ ਇਹ ਦੱਸੋ ਜਿਸ ਟਾਈਮ ਤੱਕ ਪਾਕਿਸਤਾਨ ਬਣਨ ਤੋਂ ਪਹਿਲੇ ਰਹਿਣ ਸਹਿਣ ਕਹਿੰਦੇ ਸੀ ਉਹਨਾਂ ਦੇ ਨਾਲ ਆਉਣ ਜਾਣ ਬੜਾ ਸਲੂਕ ਸੀ ਉਹਨਾਂ ਦੇ ਆਉਣ ਜਾਣ ਅੱਛਾ ਹਿੰਦੂ ਸਿੱਖਾਂ ਨਾਲ ਵੀ ਕੋਈ ਸਾਡੇ ਹੁਣ ਪੈ ਲੀਆਂ ਸਾਡੇ ਮਰੂਸੀ ਸੀਗੇ ਉਹਨੇ ਖੂਹ ਲਾਇਆ ਸਾਡੀ ਜ਼ਮੀਨ ਅੱਛਾ ਯਾਨੀ ਇਕੱਠੇ ਕੰਮ ਸ਼ਾਮ ਕਰਨਾ ਇਕੱਠੇ ਕੰਮ ਸ਼ਾਮ ਬੜਾ ਜੀਤ ਕਰਦੇ ਸੀ ਅੱਛਾ ਸਾਡੇ ਬਜ਼ੁਰਗ ਜਿਹੜੇ ਆ ਉਹ ਭਲੇ ਮਾਲ ਸੀਗੇ ਹਰ ਤਰ੍ਹਾਂ ਜੀਤ ਕਰਦੇ ਉਹ ਵੀ ਬੜੀ ਜੀਤ ਕਰਦੇ ਯਾਨੀ ਸਾਰੇ ਇੱਕ ਦੂਸਰੇ ਦੇ ਰਹਿਣ ਸਹਿਣ ਜੀਤ ਕਰਨ ਵਾਲੇ ਸੀ ਬਿਲਕੁਲ ਇੱਕ ਦੂਜੇ ਦੇ ਨਾਲ ਅੱਛਾ ਉਦੋਂ ਉਹਨਾਂ ਦਾ ਆਪਣਾ ਰਵੱਈਆ ਸੀ ਸਾਡਾ ਆਪਣੇ ਅੱਛਾ ਅੱਛਾ ਉਹ ਸਾਡੇ ਪਿੰਡਾਂ ਵਿੱਚ ਨਹੀਂ ਸੀ ਲੱਗ ਲੱਗ ਕੇ ਸਾਡੇ ਨਾਲ ਪਿੰਡ ਪਿਆ ਕਹਿਣੇ ਪਤਾ ਲੱਗਿਆ ਕਿਹਨੇ ਕਿਹਾ ਵੀ ਇੱਥੋਂ ਜਾਣਾ ਪੈਣਾ ਹੈ ਪਾਕਿਸਤਾਨ ਤੇ ਹਿੰਦੁਸਤਾਨ ਬਣਿਆ ਜਦੋਂ ਸਿਆਣੇ ਕਹਿੰਦੇ ਗੱਲਾਂ ਕਰਦੇ ਸਾਡਾ ਜਿਹੜਾ ਮਹਾਰਾਜ ਸੀਗਾ ਨਾ ਹਿੰਦੂ ਸੀਗਾ ਕੀ ਨਾਮ ਸੀ ਉਹਦਾ ਨਾਮ ਯਾਦ ਹੈ ਕੋਈ ਉਹਦੇ ਪੁੱਤਾਂ ਦਾ ਸੁਭਾਅ ਨਾਮ ਯਾਦ ਹੈ ਟਿੱਕਾ ਕੌਰ ਅੱਛਾ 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 ਤੇ ਉਹ ਮੁਸਲਮਾਨਾਂ ਦੀ ਪੱਖ ਜ਼ਿਆਦਾ ਕਰਦਾ ਅੱਛਾ ਅੱਛਾ ਮਸਜਿਦ ਉਹਨੇ ਬਣਾਈ ਸੀ ਸਾਡੇ ਕਪੂਰਥਲੇ ਦੇ ਵਿੱਚ ਅੱਛਾ ਮੁਸਲਮਾਨਾਂ ਵਾਸਤੇ ਬੜੀ ਆਦੀ ਸੀ ਅੱਛਾ ਉਹਨੇ ਬਣਵਾਈ ਸੀ ਨਾਲ ਉਹਨੇ ਬਣਵਾਈ ਆਪ ਖੁਦ ਅੱਛਾ ਹਾਂ ਅੱਛਾ ਵਾਹ ਜੀ ਫਿਰ ਤਾਂ ਬੰਦਾ ਚੰਗਾ ਹੀ ਸੀ ਕੋਈ ਬੰਦਾ ਐਦਾਂ ਚੰਗਾ ਸੀ ਨਾ ਉਹਨੇ ਐਦਾਂ ਵੀ ਮੈਂ ਆਪ ਆਪਣੇ ਅੱਖੀਂ ਵੇਖੀ ਹੋਈ ਆ ਅੱਛਾ ਸੰਖੇ ਮਾਲ ਮਾਲ ਦੇ ਪੱਥਰ ਲਾਇਆ ਸੀ ਵਿੱਚ ਉਹਨੇ ਅੱਛਾ ਮਨਾਰ ਇੰਨਾ ਕੁੱਚਾ ਸੀਗਾ ਉਸ ਤੇ ਚੜ੍ਹ ਜਾਏ ਨਾ ਬੰਦਾ ਪੌੜੀਆਂ ਦੇ ਚੜ੍ਹਦਾ ਸੀਗਾ ਅੱਛਾ ਪੌੜੀਆਂ ਦੇ ਹੇਠਾਂ ਬੰਦੇ ਜਿਹਦੇ ਸੀ ਐਵੇਂ ਅੱਛਾ ਬੜਾ ਉੱਚਾ ਮੀਨਾਰ ਸੀ ਅੱਛਾ ਤੇ ਫੇਰ ਜਿਸ ਟਾਈਮ ਕਿਹਨੇ ਕਿਹਾ ਤੁਹਾਨੂੰ ਵੀ ਚੱਲੋ ਇੱਥੋਂ ਜਾਓ ਇੱਥੋਂ ਰੌਲਾ ਰੱਬਾ ਪੈ ਗਿਆ ਨਾ ਸਾਡੇ ਲਾਗੇ ਹੈਗਾ ਸੀ ਅੰਮ੍ਰਿਤਸਰ ਦਾ ਜਿਹੜਾ ਸਾਡੀ ਅੰਮ੍ਰਿਤਸਰ ਦੇ ਵਿੱਚ ਵੀ ਰਿਸ਼ਤੇਦਾਰੀ ਸੀ ਅੱਛਾ ਸਦਾ ਹਰ ਪਿੰਡ ਬੜਾ ਤੱਕਦਾ ਸੀਗਾ ਤੇ ਸਾਡੇ ਮਤਲਬ ਉੱਥੇ ਨਾਨਕੇ ਜੀ ਪਹਿਲੇ ਸ਼ੁਰੂ ਤੋਂ ਵਡਾਂਗਾ ਉੱਥੇ ਪਿਆ ਅੱਛਾ ਜਦੋਂ ਉੱਥੇ ਵਡਾਂਗਾ ਪਿਆ ਤੇ ਉਹ ਜਨਾਬ ਮੁਸਲਮਾਨ ਜਿਹੜੇ ਸੀ ਨਾ ਮਤਲਬ ਉਹ ਮਾਝੇ ਦੇ ਲੋਕ ਜਿਹੜੇ ਸੀ ਨਾ ਉਹ ਕੁਛ ਹੋਰ ਹਿਸਾਬਦੇ ਸਾਡੇ ਖੁੱਲੇ ਦਿਲ ਦੇ ਨਹੀਂ ਸੀ ਵੀ ਜਦ ਇੱਧਰੋਂ ਜੱਟਾ ਆ ਗਿਆ ਨਾ ਇਹ ਕਰਦੇ ਜਾ ਪੈਂਦੇ ਸੀ ਹੁਣ ਅਖੀਰ ਉਹਨਾਂ ਨੇ ਐਸਾ ਕੰਮ ਬਣਾਇਆ ਵੀ ਗੌਰਮੈਂਟ ਦਾ ਸਿੱਧਾ ਕੰਮ ਹੁੰਦਾ ਅੱਛਾ ਉਹਨਾਂ ਨੇ ਜਨਾਬ ਇੰਨੀ ਲਾਂਭੀ ਸਫਾਇਆ ਕਰਦੀ ਅੱਛਾ ਲਿਆ ਕੇ ਜਨਾਬ ਉਹਨਾਂ ਨੇ ਆਪਣਾ ਸਾਰਾ ਇੰਤਜ਼ਾਮ ਕਰਕੇ ਨਾ ਇੱਕ ਬੰਨੇ ਜੀ ਆਉਂਦੇ ਨਾ ਮੇਰਾ ਰਸਤੇ ਚ ਇੱਕ ਬੰਨੇ ਆਉਂਦੇ ਜਾਂਦੇ ਤੇ ਸਰਦਾਰ ਦੇ ਨੀ ਸੀ ਬੜੇ ਤਗੜੇ ਤਗੜੇ ਸਾਡੇ ਨਾਨਕੇ ਬੜੇ ਤਗੜੇ ਜਵਾਨ ਸੀ ਅੱਛਾ ਕਿ ਤੁਹਾਡੇ ਨਾਨਕੇ ਕਿਹੜੇ ਪਿੰਡ ਚ ਸੀ ਸਰਦਾਰ ਜੀ ਅੱਛਾ ਅੰਮ੍ਰਿਤਸਰ ਦੇ ਜ਼ਿਲ੍ਹੇ ਠੀਕ ਹੈ ਅੱਛਾ ਵੈਸੇ ਜੋ ਉਹਦਾ ਏਡਾ ਪੈਂਦਾ ਨਹੀਂ ਸੀ ਤੁਰ ਕੇ ਉੱਧਰ ਉੱਧਰ ਚਲੇ ਜਾਣ ਗੱਡੀ ਵੀ ਚਲੇ ਜਾਣ ਤੁਰ ਕੇ ਵੀ ਆਪਣੇ ਅੱਛਾ ਅੱਛਾ ਫਿਰ ਫਿਰ ਜਨਾਬ ਹੁਣ ਜਦੋਂ ਬਹੁਤਾ ਉਹਨੇ ਹਿੰਦੂਆਂ ਨੇ ਕੀਤਾ ਨਾ ਜਿਹੜੇ ਮੁਸਲਮਾਨ ਸੀ ਸ਼ਰਾਬ ਪੀਣਾ ਨਹੀਂ ਜਾਂਦਾ ਵੀ ਮਾਰੇ ਹੋਣੇ ਮਾਰੇ ਵੱਡੇ ਬਿਲਕੁਲ ਅੱਛਾ ਮਾਰੇ ਵੱਡੇ ਤੇ ਉਹ ਜਾ ਕੇ ਉਹਦੇ ਪਿੱਟਦੇ ਸੀਗੇ ਇੱਧਰੋਂ ਜਾਂਦੇ ਸੀ ਉੱਧਰ ਅੱਛਾ ਹਾਂ ਇੱਧਰ ਉੱਧਰ ਜਾ ਰਹੇ ਹੋਏ ਉੱਧਰੋਂ ਇੱਧਰ ਆ ਰਿਹਾ ਸੀ ਦੋਨੇ ਪਾਸੇ ਸਿਲਸਿਲਾ ਲੱਗਿਆ ਪਾਸੇ ਸਿਲਸਿਲਾ ਸਾਨੂੰ ਹਾਂ ਜਿੱਧਰੋਂ ਆਉਂਦੇ ਉਹ ਟੱਕਰਦੇ ਸੀਗੇ ਜਾਂਦੇ ਤੂੰ ਸਿਰ ਦੇ ਬਾਹਰ ਆ ਕੇ ਧਾਮ ਮਾਰਦੇ ਜਾਂਦੇ ਸੀ ਜਿਸ ਵਾਰੀ ਮਰ ਗਏ ਆਪਾਂ ਤੁਸੀਂ ਚਾਹੇ ਨਾ ਇੱਧਰ ਲਿਆ ਕੁਛ ਗਿਆ ਨਾ ਉੱਧਰ ਲਿਆ ਮਰ ਗਏ ਉਹ ਜਿਹੜੇ ਇੱਧਰ ਉੱਧਰ ਗਏ ਹਿੱਲੇ ਜਿਹੜਾ ਨੇ ਤਬਾਦਲੇ ਹੋ ਗਏ ਉਹ ਮਰ ਗਏ ਅਮਨ ਨਾਲ ਦੁਬਾਰੇ ਹੁੰਦੇ ਕੋਈ ਹੋਰ ਅਮਨ ਨਾਲ ਨਹੀਂ ਹੋਏ
ਅੱਛਾ ਫਿਰ ਨਹੀਂ ਤੇਰੇ ਨਾਨਕੇ ਪਿੰਡ ਚ ਲੜਾਈ ਝਗੜਾ ਹੋਇਆ ਕੋਈ ਲੜਾਈ ਝਗੜਾ ਪਹਿਲੀ ਮਾਲ ਚਾਰ ਚ ਫੇਰ ਦੁਨੀਆਂ ਸਫੈਰ ਪੈ ਗਈ ਫੌਜ ਪੈ ਗਈ ਨਾਲ ਚਾਰ ਚ ਫੇਰ ਅੱਛਾ ਤੁਹਾਡੇ ਪਿੰਡ ਵਾਲਿਆਂ ਦਾ ਫਿਰ ਕੀ ਬਣਿਆ ਤੁਹਾਡੇ ਤੁਸੀਂ ਪਿੰਡ ਵਾਲੇ ਅਸੀਂ ਸਾਰੇ ਪੰਜ ਸੱਤ ਪਿੰਡ ਜਿਹੜੇ ਭਲਾਣੇ ਜਾ ਕੇ ਇਕੱਠੇ ਹੋ ਗਏ ਅੱਛਾ ਅੱਛਾ ਉੱਥੇ ਜਦੋਂ ਇਕੱਠੇ ਹੋ ਗਏ ਸੀਗੇ ਉਹਨਾਂ ਕਿਹਾ ਵੀ ਤੁਹਾਨੂੰ ਅਸੀਂ ਅਮਰਨਾ ਪਹੁੰਚਾਵਾਂਗੇ ਉੱਥੇ ਸਿੱਖਾਂ ਹਿੰਦੂਆਂ ਨੇ ਗਿਆ ਅੱਛਾ ਮੈਨੂੰ ਕਹਿੰਦਾ ਪਹੁੰਚਾਉਣਾ ਸੀਗਾ ਉਹ ਮਤਲਬ ਬਹੁਤ ਆਪਣੀ ਵੱਲੋਂ ਕਾਵਟ ਚਾਹਿਆ ਸੀਗੀ ਲੇਕਿਨ ਉਹਨੂੰ ਪਤਾ ਲੱਗਾ ਵੀ ਇੱਧਰ ਮੁਸਲਮਾਨ ਮਾਰ ਗਏ ਉਹਨਾਂ ਜਨਾਬ ਸਾਨੂੰ ਤੋੜ ਲਿਆ ਕਰ ਜੇ ਤੇ ਸਾਡੇ ਸੀਗਾ ਇੱਕ ਗੇਟ ਵੱਜਦਾ ਤੇ ਇੱਕ ਦੁੱਲ ਗੇਟ ਵਿੱਚ ਵੀ ਸਾਡੇ ਮਤਲਬ ਮਾਲਕੀ ਸੀਗੀ ਤੇ ਦੋਨੇ ਵਿੱਚ ਵੀ ਗੇਟ ਸੀ ਇੱਕ ਵੇ ਨਲਾ ਜਿਹਾ ਵੱਜਦਾ ਸੀ ਤਕੜੀ ਅੱਛਾ ਉਹਦੇ ਉੱਤੇ ਲੋਕਾਂ ਨੇ ਖੂਹ ਝਰਾਣਾ ਲਾਈ ਪਾਣੀ ਕੱਢ ਕੇ ਪਾਉਂਦੇ ਸੀ ਪੰਗੇ ਵਾਦੀ ਜੀ ਸਾਡੇ ਟਿੱਬੇ ਸੀਗੇ ਅੱਛਾ ਤੇ ਰੇਤਾ ਸੀਗੀ ਤੇ ਨਾਲ ਆਪਣੇ ਚਾਹੀ ਵੀ ਸੀ ਸਾਡੇ ਪੱਧਰ ਜਮੀਨ ਉਹ ਜਦੋਂ ਗੇਟ ਵਿੱਚ ਉਹ ਵੇ ਜਿਹੜੀ ਸੀ ਨਾ ਸੋਹਣ ਭਾਦੋ ਚ ਸੁੱਜੜੇ ਸੀ ਉਦੋਂ ਪਾਣੀ ਦਰਿਆਵਾਂ ਨਾਲ ਚੜ ਜਾਂਦਾ ਉਹ ਵੇ ਜਿਹੜੀ ਸੀ ਉਹ ਚੜੀ ਹੋਈ ਸੀ ਉਹ ਹਾੜਿਆ ਜਾਂਦਾ ਸੀਗਾ ਜੋ ਵੇ ਚੜੀ ਹੋਈ ਨਾ ਹੁੰਦੀ ਤੇ ਸਾਡਾ ਕਾਫਲਾ ਸਿੱਧਾ ਨਿਕਲਿਆ ਹੁੰਦਾ ਨਾ ਏਡਾ ਨਾ ਜਾਣਾ ਪੈਂਦਾ ਇੱਧਰ ਨੂੰ ਰਾਜਵਾੜੇ ਦੇ ਵਿਚ ਨੀ ਲੰਘਣਾ ਪਿਆ ਛੱਡ ਕੇ ਜਿਹੜੀ ਅੰਮ੍ਰਿਤਸਰ ਨੂੰ ਆਉਂਦੀ ਸੀ ਨਾ ਇੱਧਰ ਜਲੰਧਰੋਂ ਉਸ ਕਰਕੇ ਅੱਛਾ ਹੁਣ ਜਨਾਬ ਜਦੋਂ ਕਰਕੇ ਸਿੱਧੀ ਚੜਤੀ ਹੈ ਨਾ ਪਾਕਿਸਤਾਨ ਆਉਣੇ ਬੱਚੇ ਉੱਥੇ ਜਦੋਂ ਆਇਆ ਤੇ ਉਹਨਾਂ ਨੇ ਗੱਡੇ ਇੱਥੇ ਰੋਕ ਦਿੱਤੇ ਪਿੱਛੋਂ ਉਹਨਾਂ ਨੇ ਮੋਟਰ ਖੜੀ ਕੀਤੀ ਮਸ਼ੀਨ ਬਿਜਲੀ ਅੱਛਾ ਉਹਨਾਂ ਨੇ ਆਪੇ ਹੀ ਉਹਨਾਂ ਦਾ ਮਾਰਨ ਦਾ ਮਨਸੂਬਾ ਤੁਹਾਡੇ ਪਿੰਡ ਅੱਗੇ ਕੀਤਾ ਅੱਗੇ ਅੱਛਾ ਪਤਾ ਲੱਗ ਗਿਆ ਉਹਨਾਂ ਸਾਡੇ ਕੋਲੇ ਕਈ ਪ੍ਰੇਰਣੀ ਨੇ ਗਏ ਅੱਛਾ ਜੋ ਸੋਚਿਆ ਸਾਡੇ ਡਾਂਗਾਂ ਦੇ ਜੋ ਜੋ ਹਥਿਆਰ ਸੀ ਨਾ ਲੜੇ ਲੱਗੇ ਹੋਏ ਸੀ ਅੱਛਾ ਜਿਵੇਂ ਉਹ ਗੱਡੇ ਲੰਘਦੇ ਜਾਣ ਤਲਾਕੀ ਲੈ ਕੇ ਉਹ ਸਾਰੇ ਜੋ ਸੋਚੇ ਉਹਨਾਂ ਕਿਹਾ ਕਿਸੇ ਨੇ ਕੁਛ ਨੀ ਤਲਾਕੀ ਲੈਣ ਤੇ ਸੋਚਾ ਜੋ ਚੀਜ਼ ਹੈ ਨਾ ਸਭ ਉੱਥੇ ਜਦੋਂ ਕਰੇ ਅੱਛਾ ਤੋਂ ਵਿਹਲੇ ਹੋ ਗਏ ਅਗਾਂ ਯਾਰ ਉਹਨਾਂ ਨੇ ਮੋਰਚੇ ਲਾਇਆ ਅੱਛਾ ਉਹ ਲੈ ਕੇ ਮੋਰਚੇ ਦੇ ਸਾਹਮਣੇ ਨਹੀਂ ਗੱਡੇ ਚ ਮੈਂ ਛੱਡ ਦਿੱਤੇ ਨਾ ਅੱਛਾ ਉੱਥੇ ਹੀ ਛੱਡ ਦਿੱਤੇ ਸਰ ਕਈ ਗਾਂ ਵੀ ਲੈ ਗਏ ਸੀਗੇ ਜਿਹੜੇ ਬਾਹਰ ਬਾਹਰ ਪਿੰਡੋਂ ਬੈਠੇ ਨੇ ਤੇ ਘਰਾਂ ਚ ਜਾ ਕੇ ਬੈਠੇ ਨੇ ਪੁਰਾਣੇ ਜਿਹੜੇ ਕੰਮ ਲੱਗਾ ਬੈਠੋ ਪਹਿਲਾਂ ਤੁਰ ਪਹਿਲਾਂ ਸੱਤ ਹਜੇ ਬਾਹਰ ਤੇ ਤੁਰੇ ਉਹ ਦੂਰ ਗੱਡੇ ਲੈ ਗਏ ਤੇ ਉੱਥੋਂ ਫਿਰ ਉਹਨਾਂ ਨੇ ਜਾਓ ਪੰਜ ਦਸ ਬਾਰਾਂ ਇੰਨੇ ਹੋਣ ਉਹਨਾਂ ਦੇ ਜੈਸਾ ਜੇ ਪਾਈ ਹੋਇਆ ਰਾਤ ਸਾਲ ਨਾਲ ਤੇ ਪਰਿਵਾਰਾਂ ਕੋਲ ਕਰਬਾਨਾ ਉਹ ਕੁਛ ਨੀ ਕਰ ਫਿਰ ਹੁਣ ਆ ਕੇ ਜਿੰਨੇ ਵੱਧ ਹੁੰਦੇ ਸੀਗੇ ਨਾ ਕਤਲ ਹੁੰਦੇ ਵੱਧਦੇ ਜਾਂਦੇ ਉਹ ਕੱਟੇ ਕਰੀ ਜਾਂਦੇ ਨੇ ਦੁਨੀਆਂ ਕੋਈ ਆਏ ਨੂੰ ਦਿੱਤੇ ਕੋਈ ਸੜਕ ਚ ਕੋਈ ਆਏ ਨੂੰ ਮਤਲਬ ਜੀ ਅੱਲਾ ਨੇ ਰੱਖੇ ਜਿਹੜੇ ਨਾ ਆਏ ਅਸੀਂ ਲਾਸ਼ਾਂ ਦੇ ਉੱਤੋਂ ਦੀ ਮਤਲਬ ਲੰਘੇ ਦੁਨੀਆਂ ਲਾਸ਼ਾਂ ਪਈਆਂ ਸੀਗੀਆਂ ਅੱਛਾ ਜਦੋਂ ਉਹ ਦੋ ਬੰਦੇ ਸਾਡੇ ਕਾਫਲਾ ਬੜਾ ਸੰਘਾ ਸੀ ਨਾ ਸਾਡਾ ਅੱਛਾ ਮਾਰ ਨੂੰ ਵਧਣ ਨੇ ਕਿਹੜਾ ਸੌਖਾ ਜਦੋਂ ਕਿੰਨੇ ਕੁ ਵੱਧ ਸੀ ਉਹ ਹਮ ਵੀ ਚਲੇ ਜਾਂਦੇ ਸੀ ਹੋਰ ਆ ਜਾਂਦੇ ਸੀ ਉਹ ਆਪਣੀ ਵੱਲੋਂ ਬਚਾਉਂਦਾ ਸੀਗਾ ਉਹ ਭੈਣ ਚੋਂ ਮਰਾਉਂਦਾ ਤੂੰ ਹੋਈ ਸੀ ਕਦੇ ਗੱਡੀ ਵਿੱਚ ਗਾਂ ਨੂੰ ਆ ਜੀ ਜਦੋਂ ਪਛਾਣ ਮੋੜ ਜਵੇ ਉਹ ਆ ਕੇ ਪੈ ਗਿਆ ਕੰਮ ਜਦੋਂ ਗਾਂ ਆ ਗਿਆ ਦੋ ਤਿੰਨ ਮਿਲੇ ਸਾਡੇ ਬੰਦੇ ਕੋਈ ਦੋਸਤ ਹੈ ਨਾ ਸੁਭਾਨਪੁਰ ਸਾਡਾ ਲਾਗੇ ਅੰਮ੍ਰਿਤਸਰ ਦੇ ਨਾਲ ਜਿੱਥੇ ਆਪਣੇ ਮੁਸਲਮਾਨਾਂ ਦਾ ਪਹਿਰਾ ਸੀਗਾ ਮਿਲਟਰੀ ਦਾ ਅੱਛਾ ਦੋ ਬੰਦੇ ਆਏ ਭੱਜ ਕੇ ਵਿੱਚੋਂ ਨਿਕਲਦੇ ਉਹਨੇ ਆ ਕੇ ਵਾਰ ਦੁਆਈ ਕੀਤੀ ਵੀ ਇਸ ਤਰ੍ਹਾਂ ਕਾਫਲਾ ਏਦਾਂ ਦਾ ਤੇ ਏਦਾਂ ਕਰਦਾ ਤੇ ਮਾਰੀ ਵੱਢੀ ਜਾਂਦੀ ਉਹਦਾ ਇਰਾਦਾ ਸੀਗਾ ਉਹਨੂੰ ਮਸ਼ੀਨ ਦੇਣੀ ਹੋਈ ਸੀਗੀ ਮੋਟਰ ਤੇ ਜਿੰਨੇ ਕੁ ਵੱਢੇਗਾ ਠੀਕ ਆ ਬਾਕੀ ਮਸ਼ੀਨ ਫੇਰ ਕਹਿੰਦੇ ਸਾਡੇ ਤਬਾਹ ਕਰਦੇ ਕਾਫਲਾ ਜਾਣੀ ਨੀ ਅੱਛਾ ਫੇਰ
ਫਿਰ ਉੱਥੋਂ ਜਿਹੜਾ ਮਾਲ ਟੁੱਟੀ ਬਾਹਰ ਨਾਲ ਟੈਂਕ ਨੀ ਹੁੰਦਾ, ਉਹਨਾਂ ਬਗੈਰ ਜਾਂ ਤਿੰਨ ਮੀਲ ਲੈ ਕੇ ਉਹਨੇ ਦੂਰੋਂ ਵੇਖ ਲਿਆ, ਕਹਿਣ ਲੱਗਾ ਵੀ ਤੁਸੀਂ ਜਾਓ ਹੁਣ ਤੁਹਾਡੇ ਮੈਂ ਲੱਗੇ ਜਾ ਰਹੀ ਆ, ਹੋਰ ਜੇ ਬੰਦੇ ਆ ਕੇ ਚਲੇ ਜਾ, ਇਹ ਦਿਸੇ ਨੇ ਕਹਿ ਲਈ ਸਾਨੂੰ ਗਾਹ ਛੱਡਿਆ ਲੈ ਜਾਣ ਕੰਧ ਮਾਰੀ ਵੱਢੀ ਜਾਂਦੀ ਆ ਵੱਡਣਾ ਨੀ। ਉਹ ਥੋੜਾ ਜਿਹਾ ਗਾਹ ਗਿਆ ਉਹਨੇ ਜਾ ਕੇ ਗੋਲਾ ਛੱਡਿਆ, ਜਦੋਂ ਗੋਲਾ ਛੱਡਿਆ ਤਾਂ ਉਦੋਂ ਮੁਸਲਮਾਨਾਂ ਨੂੰ ਪਤਾ ਲੱਗ ਗਿਆ ਵੀ ਹਮਦਰਦੀ ਸਾਡੇ ਆ ਰਹੇ ਆ। ਬਸ ਉਹਨੇ ਜਦੋਂ ਇਸ਼ਾਰਾ ਕੀਤਾ ਤਾਂ ਬਹਿ ਜਾਓ ਲੰਮੇ ਪਏ, ਉਹਨਾਂ ਨੇ ਗੋਲੀ ਚਲਾਈ ਇਹਨੂੰ ਸਿੱਧੀ, ਪਰ ਇਹਦੇ ਬੱਜੇ ਨੀ ਪੈਰ ਤੋਂ ਗੱਡੀ ਕੱਢ ਕੇ ਭਜਾ ਲਏ। ਪਰ ਫਿਰ ਅਸੀਂ ਆਏ ਆ ਪੜਾ ਕਰਦੇ, ਇੱਕ ਦਿਨ ਨੂੰ ਤੋਰ ਲੈਣੇ ਰਾਤ ਨੂੰ ਜਿੱਥੇ ਪੈ ਜਾਣੀ ਉੱਥੇ ਪੜਾ ਕਰਨਾ। ਪੈਦਲ ਆਏ? ਪੈਦਲ ਅਸੀਂ ਆਏ ਇੱਥੋਂ ਤਾਈ ਜਦੋਂ ਮੋੜ ਤੇ ਖਾਂਦੇ ਪੀਂਦੇ ਕੀ ਰਾਤ ਨੂੰ ਐਵੇਂ ਪਏ ਰਹਿੰਦੇ ਥੱਲੇ ਸਮਾਨ ਥੱਲੇ ਇਹਨਾਂ ਨੇ ਭੁੱਲਿਆ ਸਾਡੇ? ਅੱਛਾ ਸਮਝਣਾ, ਸਿੱਖ ਜਿਹੜੇ ਆਉਂਦੇ ਸੀਗੇ ਉਹ ਭੈਣ ਚੋਦ ਛੋਲੇ ਲਿਆਉਂਦੇ ਸੀਗੇ ਭੁੱਜੇ ਹੋਏ ਵਿੱਚ ਜ਼ਹਿਰ ਮਿਲਾ ਕੇ। ਅੱਛਾ, ਖੂਹ ਜਿੱਥੋਂ ਜਿੱਥੋਂ ਅਸੀਂ ਪਾਣੀ ਪੀਣਾ ਤੇ ਉੱਥੇ ਉਹਨੇ ਜ਼ਹਿਰ ਪਾ ਲੈਣੀ। ਅੱਛਾ, ਇਹ ਪੀ ਪੀ ਕੇ ਮਰਨ ਦੁਸ਼ਮਣ ਸੀਗੇ ਨਾ ਸਿੱਖ ਉੱਥੇ ਹੀ ਬੈਠੇ। ਅੱਛਾ, ਉਹ ਜਦੋਂ ਛੋਲੇ ਲਿਆਉਂਦੇ ਜਿਹੜਾ ਖਾਵੇ ਰੋਜ਼ ਬੰਨੇ ਹੋਈ ਜਾਵੇ ਛੋਲੇ ਉਹਨਾਂ ਖਾਣ, ਮਗਰ ਕਾਫਲਾ ਹੋਰ ਆ ਗਿਆ ਮੁਸਲਮਾਨਾਂ ਦਾ, ਦਰਿਆ ਚੜ੍ਹਦੇ ਹੜ ਆ ਗਿਆ, ਸਾਰਾ ਕੁਝ ਰੋੜ ਚਲਿਆ, ਮਰੇ ਹੋਏ ਜੀਂਦੇ ਜਿੰਨੇ ਉੱਥੇ ਪਏ ਸੀ ਨਾ ਸਭ ਗਏ। ਤੁਹਾਡਾ ਕਪੂਰਥਲਾ ਕਿਹੜੀ ਰਿਆਸਤ? ਕਪੂਰਥਲੇ ਚ ਲੱਗਦੇ ਤੁਹਾਡਾ? ਕਿਹੜਾ? ਅੱਛਾ, ਇੱਥੇ ਫਿਰ ਤੁਸੀਂ ਲਾਹੌਰ ਆ ਗਏ? ਇੱਥੇ ਫਿਰ ਲਾਹੌਰ ਆਏ? ਇੱਥੇ ਫਿਰ ਅਸੀਂ ਉੱਥੋਂ ਆਏ ਨਾ, ਮਤਲਬ ਇੱਥੇ ਜਦੋਂ ਅਸੀਂ ਆ ਗਏ ਨਾ ਕਾਫਲੇ ਚਾਹ ਬਣਾਉਣੀ ਚਾਹ ਬਣਾਉਣੀ। ਅੱਛਾ ਅੱਛਾ, ਉਹ ਜਦੋਂ ਸਾਨੂੰ ਉੱਥੇ ਅਸੀਂ ਆ ਗਏ ਨਾ, ਹੁਣ ਸਾਡੇ ਬਾਬੇ ਸੀ ਮਾਸ਼ਾਅੱਲਾ ਦੋ ਬਾਬੇ ਸਾਡੇ ਤਗੜੇ ਸੀ, ਹਿੰਮਤ ਵਾਲੇ ਸੀ, ਬੁੱਢੇ ਹੋਏ ਸੀ, ਉਹਨਾਂ ਵੇਖ ਕੇ ਉਹਨਾਂ ਨੂੰ ਪਿਓ ਕਹਿਣ ਲੱਗੇ ਬਾਬਾ ਉਹਨਾਂ ਇੱਕ ਬਾਹਰ ਜਾ ਕੇ ਖੋਲ ਦਿੱਤੀ ਸਾਨੂੰ, ਕਹਿੰਦੇ ਜਿੰਨੇ ਜੀ ਬਾਬਾ ਇੱਥੇ ਬਹਿ ਸਾਨੂੰ ਉਹਨਾਂ ਨੇ ਮਤਲਬ ਆਟਾ ਉੱਟਾ ਦਿੱਤਾ, ਰੋਟੀ ਪਕਾਉਣ ਹਰ ਸ਼ਾਇਦ ਉਹਨਾਂ ਕੇ ਸਾਨੂੰ ਸਾਨੂੰ ਮਿਲੂਗੀ ਇੱਥੇ ਬਹਿ ਜਾਓ। ਫਿਰ ਅਸੀਂ ਉੱਥੇ ਬਹਿ ਗਏ, ਰੋਟੀ ਰਾਟੀ ਉਹਨਾਂ ਨੇ ਸਾਨੂੰ ਉੱਥੇ ਪਕਵਾ ਕੇ ਦਿੱਤੀ। ਉਹ ਕਹਿ ਲੱਗੇ ਬਾਬਾ ਉਹਨਾਂ ਦੱਸ ਰਿਹਾ ਇੱਥੇ ਆਪਣਾ ਮੇਲਾ ਉਦੋਂ ਅਮਰਜੀਆਂ ਦਾ, ਉਹ ਕਹਿ ਲੱਗੇ ਵੀ ਅਸੀਂ ਤੀਏ ਦਿਨ ਨੂੰ ਆਉਣਾ, ਅਸੀਂ ਆਵਾਂਗੇ ਤੁਸੀਂ ਜਾਣਾ ਕਿਉਂ, ਤੁਸੀਂ ਜਿੱਦਾਂ ਵੀ ਕਹੋ ਸਾਨੂੰ ਅਸੀਂ ਤੁਹਾਨੂੰ ਵੇਖ ਲਿਆ, ਜਿਹੋ ਜਿਹਾ ਤੁਸੀਂ ਕਹੋ ਅੱਧਾ ਪਿੰਡ ਕਹੋ ਅੱਧਾ ਸਾਲਮ ਕਹੋ ਸਾਲਮ, ਤੁਹਾਡੇ ਜਿਹੜੀਆਂ ਜਾਨਾਂ ਵੀ ਹੈ ਉਹ ਵੀ ਦੇ ਸਕਦੇ, ਹੋਰ ਜੋ ਹੋਰ ਤੁਸੀਂ ਛੱਡਿਆ ਹੈ ਨਾ ਤੁਰਨਾ ਘਰ ਤੁਹਾਨੂੰ ਦੇਵਾਂ ਨਹੀਂ। ਜਦੋਂ ਪਤਾ ਲੱਗਾ ਸਾਡਾ ਵੱਡਾ ਬਾਬਾ ਸਾਡਾ ਭੋਲਾ ਸੀਗਾ ਤੇ ਤੂੰ ਛੋਟਾ ਜਿਹੜਾ ਕਹਿਣ ਲੱਗਾ ਵੀ ਅਸੀਂ ਇੱਥੇ ਹੱਦ ਤੇ ਨੀ ਬਹਿਣਾ, ਬਾਰਡਰ ਦੇ ਲਾਗੇ ਤੇ ਲਾ ਕੇ ਅਸੀਂ ਨੀ ਬਹਿਣਾ, ਲਾਗੇ ਕੰਮ ਸ਼ੁਰੂ ਲਾਰੀਆਂ ਲੂਰੀਆਂ ਲੱਗੀਆਂ ਹੋਈਆਂ ਸੀ, ਇਹ ਤੁਹਾਨੂੰ ਦੱਸਦੇ ਨਾ ਲਾਰੀਆਂ ਲੱਗੀਆਂ ਹੋਈਆਂ ਸੀ, ਮਤਲਬ ਢੋਈ ਜਾਂਦੀਆਂ ਸੀ ਸਾਨੂੰ ਜਦੋਂ ਲਾਹੌਰ ਚ ਆ ਗਏ ਨਾ,
ਉਥੋਂ ਫਿਰ ਅਸੀਂ ਬਹਿ ਗਏ ਗੱਡੀ ਵਿੱਚ ਗੱਡੀ ਵਿੱਚ ਸਿਗੜਾ ਲਿਆ ਮੁਕਤੀ ਕਿਰਾਇਆ ਕਰਾਇਆ ਗੱਡੀ ਚ ਬਹਿ ਗਏ ਤੇ ਸਾਡੇ ਮਤਲਬ ਬਰਾਦਰ ਕਾਲਜੀ ਸੀਗੇ ਇੱਥੇ ਖਾਣੇ ਵਾਲਾ ਸਾਡੇ ਬਰਾਦਰ ਵਿੱਚੋਂ ਇੱਕ ਥਾਣੇਦਾਰ ਲੱਗਾ ਸਫੈਲ ਉਹਦੇ ਨਾਲ ਅੱਛਾ ਸਭ ਗੁਆਰ ਦੇ ਉਹ ਸਾਡਾ ਦਾਦਾ ਬਾਬਾ ਪਿੱਛੋਂ ਇੱਕੋ ਪਿੰਡ ਜਿਹਨੇ ਇੱਕੋ ਪਿੰਡ ਉਹ ਲੱਗਿਆ ਤੇ ਇੱਥੇ ਆ ਜੋ ਉੱਥੋਂ ਗੱਡੀ ਬੈਠੀ ਤੇ ਇੱਥੇ ਆ ਕੇ ਉਤਰੀ ਠੀਕ ਠੀਕ ਇੱਥੇ ਉਤਰ ਕੇ ਤੇ ਉਹਨੇ ਇਹ ਆਰੀਏ ਜਿਹੜੇ ਆ ਆ ਡਿਆਂ ਨੇ ਕੱਢੇ ਅੱਛਾ ਡੇ ਇੱਥੇ ਦੇ ਰਹਿਣ ਵਾਲੇ ਸੀ ਨਾ ਫਿਰੋਜ਼ਪੁਰ ਦਾ ਬਿਲਕੁਲ ਨਾਲ ਸੀ ਨਾ ਹਾਂ ਬਿਲਕੁਲ ਨਾਲ ਸੀ ਅੱਛਾ ਇਹਨਾਂ ਨੇ ਕੱਢੇ ਇਹਨੇ ਆ ਕੇ ਫਿਰ ਨਾ ਡੇ ਖਾਨੇ ਵਾਲੀ ਜਿਹੜੀ ਇਹਨਾਂ ਦੀ ਕੁਛ ਰਿਸ਼ਤੇਦਾਰ ਸੀ ਪਿੱਛੋਂ ਸੀ ਲਾਲੋ ਵਾਲੀ ਇਹ ਨਹੀਂ ਇਹ ਡੇ ਜਿਹੜੇ ਲੋਕਲ ਵੀ ਹੈਗੇ ਨੇ ਲੋਕਲ ਵੀ ਹੈਗੇ ਡੇ ਲੋਕਲ ਦਾ ਜਿਹੜੇ ਰੋਡ ਵਾਲੇ ਡੇ ਖਾਨੇ ਵਾਲੇ ਡੇ ਹਾਜੀ ਆ ਜਿਹੜਾ ਹੈ ਨਾ ਇਹ ਖਾਨਾ ਵੀ ਨਾ ਤੇ ਖਾਨੇ ਵਾਲ ਬੱਜਾ ਹੈ ਅੱਛਾ ਅੱਛਾ ਤੇ ਇਹ ਜਿਹੜੇ ਡੇ ਹਿੰਦੁਸਤਾਨ ਚ ਵੀ ਹੈ ਇਹ ਹਿੰਦੁਸਤਾਨ ਚ ਆਏ ਹੋਏ ਆ ਜਿਹੜੇ ਸਾਡੇ ਵਿੱਚ ਜਵਾਬ ਅੱਛਾ ਅੱਛਾ ਮਹਾਜ ਰੋਗ ਬਰਾਦਰੀ ਜਿਹੜਾ ਇਹਨਾਂ ਦੀ ਪੈਸੇ ਸੀ ਇੱਥੇ 24 ਚੱਕ ਵਿਆਹੀ ਦੇ ਦਾ ਕੱਢੇ ਸਹੀਆਂ ਵੀ ਉਧਰ ਸਭ ਕੁਛ ਛੱਡ ਕੇ ਤੋਂ ਨਿਕਲਦਾ ਉਹਨਾਂ ਨੇ ਗੱਡਿਆਂ ਚ ਬਹਿ ਕੇ ਖਾਣੇ ਚਲੇ ਗਏ ਉਹ ਗੱਡੇ ਤੇ ਬੋਲ ਦੇਣਾ ਜੀ ਉੱਥੇ ਸਾਡੇ ਜਿਹੜੇ ਥਾਣੇਦਾਰ ਸੀਗਾ ਨਾ ਅਸੀਂ ਜਦੋਂ ਇੱਥੇ ਆਏ ਨਾ ਫਿਰ ਖਾਣੇ ਆ ਰਾਤ ਇੱਥੇ ਰਹਿ ਸਵੇਰ ਨੂੰ ਉਹਨੇ ਕਿਹਾ ਵੀ ਤੁਸੀਂ ਏਦਾਂ ਕਰੋ ਇਹ ਤੇ ਇੱਕ ਮੁਰੱਬੇ ਦੇ ਨਾ ਉਦੋਂ ਕਿੱਲਾ ਜੀ ਮਿਲਦਾ ਸੀ ਹਾਰ ਨੂੰ ਮਾਲਕਾ ਚਾਹ ਬੇਮਾਲਕਾ ਚਾਹ 25 ਜੀ ਤੇ 25 ਜੀਆਂ ਨੇ ਨਾ ਇੱਥੇ ਤੁਸੀਂ ਗੱਜਾਣਾ ਮੁਰੱਬੇ ਮਗਰ ਜਿੰਨੇ ਜਿੰਨੇ ਮੁਰੱਬੇ ਸੀ ਤੁਹਾਨੂੰ ਆਉਣੇ ਨਾ ਗੱਡੇ ਵਾਹਵਾ ਖੜੇ ਸੀ ਉੱਥੇ ਬੋਲ ਜੋੜ ਲੈ ਤੇ ਗੱਡੇ ਉਹ ਬੋਲ ਸਾਨੂੰ ਇੱਥੇ ਲੈ ਇੱਥੇ ਤਿਆਰ ਉਹਨਾਂ ਨਾਲ ਆਪਣਾ ਕੰਮ ਚਲਾ ਲਿਆ ਹਾਂ ਉਹਦਾ ਨਾ ਕੰਮ ਨੀ ਚਲਾ ਲਿਆ ਬਹੁਤੋਂ ਪਤਾ ਆਇਆ ਕਿ ਮਾਰੇ ਕੁੱਟੇ ਹੋਏ ਸੀਗੇ ਕੰਮ ਮੱਲਾ ਨੇ ਚਲਾਈ ਰੱਖਿਆ ਹੈ ਕੰਮ ਤੇ ਇੱਦਾਂ ਚਲਾ ਲਿਆ ਵੀ ਭਰੇ ਹੋਏ ਘਰ ਉਹਨਾਂ ਦੇ ਆਸਾਨੇ ਚੰਗੇ ਚੰਗੇ ਘਰ ਮੱਲੇ ਹੋਏ ਸੀ ਇਹ ਜਦੋਂ ਅਸੀਂ ਤਿੰਨ ਪਿੰਡ ਅਸੀਂ ਆਏ ਸੀਗੇ ਅੱਛਾ ਇੱਥੇ ਪਹਿਲੇ ਇਹ ਸਾਡੇ ਵਾਹਵਾ ਪਿੰਡ ਆ ਗਏ ਨਾ ਸਾਧੂਵਾਲ ਤੇ ਮਾਹਵਾਲ ਤੇ ਪੱਖੋਵਾਲ ਤਿੰਨ ਪਿੰਡ ਆਏ ਆ ਤੇ ਅਸੀਂ ਆ ਕੇ ਜਨਾਬ ਤਿੰਨਾਂ ਖਾਤਿਆਂ ਚ ਪਿੰਡ ਕਲੇ ਕਲੇ ਹੋ ਗਏ ਤਿੰਨਾਂ ਖਾਤਿਆਂ ਚ ਬਹਿ ਗਏ ਇੱਥੇ ਥਾਂ ਅੱਛਾ ਇਹ ਦੱਸੋ ਆਏ ਵੀ ਤੁਸੀਂ ਹੁਣ ਤਾਂ ਆਏ ਨੂੰ 70 ਸਾਲ ਹੋ ਗਏ ਹਾਂ ਤੁਹਾਨੂੰ ਆਪਣਾ ਪਿੰਡ ਯਾਦ ਨਹੀਂ ਆਇਆ ਕਦੀ ਹੈ ਮੈਂ ਕਿਹਾ ਆਪਦਾ ਘਰ ਪਿੰਡ ਯਾਦ ਵੀ ਆਇਆ ਕਦੀ ਪਿਛਲਾ ਹਾਂ ਹਰ ਟਾਈਮ ਕਿਉਂਕਿ ਮੈਂ ਯਾਦ ਆਇਆ ਉੱਥੇ ਆਈ ਮੈਂ ਦੱਸਿਆ ਇੱਕ ਹੋਰ ਗੱਲ ਜਿਹੜੇ ਪਿੱਛੇ ਸੁਖੀ ਸੀਗੇ ਨਾ ਉਹਨਾਂ ਨੂੰ ਇੱਥੇ ਆ ਕੇ ਉਹ ਜਿਹਾ ਸੁੱਖ ਨਹੀਂ ਮਿਲਿਆ ਜਿਹੜੇ ਸਗੋਂ ਬੇਮਾਲਕ ਦੇ ਮਾਲਕ ਬਣ ਗਏ ਜਿਹੜੇ ਮਾਲਕ ਸੀ ਉਹ ਬੇਮਾਲਕ ਹੋ ਗਏ ਤੁਹਾਡਾ ਖਾਤਾ ਪਿੱਛੇ ਗੱਲ ਇਹ ਹੈਗੀ ਆ ਪਿੱਛਾ ਵੀ ਜਿਹੜਾ ਉਹ ਭੁੱਲਦਾ ਹੈ ਕਿ ਜਿੱਦਾਂ ਹੈਗਾ ਸੀ ਬਣਿਆ ਇੱਥੇ ਇਸ ਪਿੰਡ ਦੀ ਕੀ ਹਾਲਤ ਸੀ ਇਸ ਟਾਈਮ ਏਦਾਂ ਦੀ ਹਾਲਤ ਸੀ ਆਹ ਛੋਟੀਆਂ ਗਲੀਆਂ ਤੁਸੀਂ ਪਿੰਡ ਸ਼ਾਇਦ ਚੌਂਕ ਚੋਂ ਵੇਖਿਆ ਚੌਂਕ ਚ ਖੂਹ ਸੀਗਾ ਲੱਗਾ ਸਿਰਫ ਇੱਕੋ ਖੂਹ ਸੀ ਹੋਰ ਕੋਈ ਸ਼ਾਇਦ ਨੀ ਸੀ ਪਾਣੀ ਮਿੱਠਾ ਸੀ ਖੂਹ ਦਾ ਅੱਛਾ ਨਲਕਾ ਸੀ ਗੁਰਦੁਆਰੇ ਦੇ ਅੱਛਾ ਅੱਛਾ ਲਾਗੇ ਬਾਗ ਸੀਗਾ ਇਸਲੇ ਬੰਦੇ ਨਾਲ ਚੌਂਕ ਕਿੱਥੇ ਗਏ ਬਾਗ ਖਤਮ ਕਰ ਜਮੀਨਾਂ ਵਾਲੇ ਆ ਗਿਆ ਡੈਮ ਜਮੀਨਾਂ ਇੱਧਰਲਾ ਪਾਸਾ ਪਿਆ ਨਹੀਂ ਤਾਂ ਪਾਸਾ ਸੀ ਸਾਨੂੰ ਦਿੱਤਾ ਉਹਨਾਂ ਨੇ ਜਦੋਂ ਅਸੀਂ ਤੇ ਆਏ ਸੀ ਮਾਰੇ ਕੁੱਟੇ ਖਾਂਦੇ ਪੀਂਦੇ
ਇਹ ਤੇ ਪਤਾ ਨਹੀਂ ਕੀ ਜੇ ਲੋਕ ਆ ਤੇ ਜਾਣਗੇ ਆਪੇ ਦੋਦਰ ਗਏ ਜਾਣਗੇ ਫਿਰ ਉਹਨਾਂ ਨੂੰ ਪਤਾ ਲੱਗ ਗਿਆ ਤੇ ਜਿਹੜਾ ਥਾਣੇਦਾਰ ਸੀ ਨਾ ਇਹਨਾਂ ਨੇ ਵੀ ਉੱਥੇ ਰਹਿਆ ਹੈਗਾ ਇਹਨਾਂ ਦਾ ਵਾਕਫ ਸੀ ਇਹ ਕਿੱਥੇ ਇਹ ਕਿੱਥੋਂ ਆਏ ਸੀ ਹਿੰਦੁਸਤਾਨ ਚੋਂ چلو ٹھیک ہے جی بزرگ مہربانی یاد رہ جان گے آئے صرف پنڈ ایسا نقشہ بدا گنگا بدا اور یہ لوگ جڑے تھے نا بڑے محنتی چھوٹا جڑا نا ادھر کن کا وہ ہے بہت کھلا ہو گیا اگے سب ایک باغ لوایا ہوئے کمرے کھلے رکھتے سارا کچھ گڑیا درخت لگے گڑیا چاہیے کٹیا درخت لگے مربے ہر مربے چ دو ڈیری اچھا ہر مربے ایک مربے تین ڈیری سی باقی نہیں تو ادھا ادھا مربا سی میرے کو مطلب ہاں جی اسے مالک بھی وہ اس لیے قسطوں بھرتے تھے یہ مالک نہیں تھے ابھی آ کے یہ قسط بھرتے رہے ہیں دو تین سال ہے جنہیں چیز سن پکی زمین نہیں نا قسطیں بھر میرے قسطیں ہی بھرتے شانتی نگر والے چک آریا آٹھ نو شانتی پہلے آئے ہوئے نا اتنے ہندو ہونے عیسائی بن گئے بنا لے ہاں چوڑے مطلب ہندوستان مربے امریکہ چلے گئے پتہ نہیں کدھر چلے گئے وہ سارے نال آیا کوئی آ گیا ہر چک جو پتا لگا میری سنو میرا برا اپنے امداد گڈا دیکھے نا پورا پتا لگ کے دیکھے امداد تیری امداد لینی ہوتی ابھی اتو دو چل کے اتوی برا گیا حکومت انگریز کرسچن عیسائی تھی نا عیسائی پھر زمین مربے دے ہونے سارے جڑا بن جاتا ایک ہندو بھی اچھا کئی ہندو یعنی ہندو عیسائی سارے سکھ عیسائی بننے والے اچھا زیادہ عیسائی چوڑے بنے نے ہندو
ਗਿੱਲ ਵੀ ਤਾਂ ਹੈਗੇ ਨੇ ਕਈ ਇਹ ਗਿੱਲ ਹੈਗੇ ਨੇ ਵੈਸੇ ਗਿੱਲ ਵੀ ਤਾਂ ਵਾਹਵਾ ਹੈਗੇ ਨੇ ਚਲੋ ਜੀ ਠੀਕ ਹੈ ਜੀ ਮਿਹਰਬਾਨੀ